ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ੍ਰੀ ਅਕਾਲ ਜੀ ਆਂਟੀ ਜੀ, ਤੁਹਾਡਾ ਨਾਂ ਕੀ ਹੈ? ਗੁਰਮੀਤ ਕੌਰ ਖੌਂਖਾਲ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਜਨਮ ਮੇਰਾ ਹੋਇਆ ਸੀ ਹਰੀਪੁਰ। ਹਰੀਪੁਰ? ਹਰੀਪੁਰ। ਓਕੇ। ਹਾਂ, ਇਹ ਕਿਹੜੇ? ਜਲੰਧਰ ਹਰੀਪੁਰ। ਜਲੰਧਰ ਹਰੀਪੁਰ। ਹਾਂ, ਓਕੇ। ਤੇ ਤੁਹਾਡਾ ਕੈਨੇਡਾ ਆਉਣ ਦਾ ਫੈਸਲਾ ਕਦੋਂ ਤੇ ਕਿਸ ਤਰ੍ਹਾਂ ਬਣਿਆ? ਸਾਡਾ ਫੈਸਲਾ ਹੋਇਆ ਇੱਦਾਂ ਜਦੋਂ ਹਨਾ 71 ਦੇ ਵਿੱਚ, ਜਿੱਦਾਂ ਇੱਧਰੋਂ ਕਿਸੇ ਨੇ ਸਾਨੂੰ ਰਿਸ਼ਤੇਦਾਰ ਨੇ ਚਿੱਠੀ ਪਾਈ ਸੀ ਵੀ ਉਹ ਕਹਿੰਦੇ ਵੀ ਜਿੱਦਾਂ ਇੱਧਰੋਂ ਖੁੱਲ ਗਿਆ ਆ ਵੀ ਬੈਸਟ ਬੰਦੇ ਆ ਸਕਦੇ ਆ। ਓਕੇ। ਤਾਂ ਫਿਰ ਜਿੱਦਾਂ ਮੇਰਾ ਵਿਆਹ ਜਿੱਦਾਂ 69 ਚ ਹੋਇਆ ਸੀ, 1969 ਚ। ਹਾਂਜੀ ਹਾਂਜੀ। ਤਾਂ ਫਿਰ 71 ਦੇ ਵਿੱਚ ਜਿੱਦਾਂ ਫਿਰ ਇਹਨਾਂ ਨੇ ਇੱਦਾਂ ਤਿਆਰੀ ਕੀਤੀ ਇੱਧਰੋਂ, ਜਦੋਂ ਸਾਡੇ ਰਿਸ਼ਤੇਦਾਰਾਂ ਚਿੱਠੀ ਪਾਈ ਵੀ 50 ਨੰਬਰ ਚਾਹੀਦੇ ਆ, ਤੇ ਫਿਰ ਉਹ ਜਿੱਦਾਂ 50 ਨੰਬਰ ਇੱਧਰੋਂ ਉਹਨਾਂ ਦੀ ਸਿਸਟਰ ਸੀਗੀ। ਤੁਹਾਡੇ ਹਸਬੈਂਡ ਦੀ ਸਿਸਟਰ ਦੀ ਗੱਲ ਕਰ ਰਹੇ ਹੋ ਤੁਸੀਂ? ਓਕੇ। ਸਿਸਟਰ ਦੀ, ਉਹਨਾਂ ਦੀ ਜਿੱਦਾਂ ਤਾਏ ਦੀ ਲੜਕੀ। ਹਾਂਜੀ ਹਾਂਜੀ ਹਾਂਜੀ। ਤਾਂ ਉਹਨਾਂ ਦੇ ਜਿੱਦਾਂ ਇਦਾਂ ਨੰਬਰ ਮਿਲਾ ਕੇ ਤਾਂ ਫਿਰ ਇਹਨਾਂ ਨੇ ਅਪਲਾਈ ਕਰਤਾ। ਤੋਂ ਨਹੀਂ ਫਿਰ ਇਹ ਜਿੱਦਾਂ 1972 ਦੇ ਵਿੱਚ ਤੇ ਇਹਨਾਂ ਨੇ ਅਪਲਾਈ ਕੀਤਾ ਤਾਂ ਫਿਰ ਇਹਨਾਂ ਦਾ ਜਿੱਦਾਂ ਕੰਮ ਬਣ ਗਿਆ, ਬੈਟਰ ਆ ਗਿਆ। ਓਕੇ। ਬੈਟਰ ਆਣ ਕੇ ਫਿਰ ਆਪਣੀ ਉਹ ਸਿਸਟਰ ਦੇ ਘਰ ਆਇਆ ਫਿਰ ਕਾਫੀ ਚਿਰ ਫਿਰ ਨਾ। ਓਕੇ, ਥੋੜਾ ਜਿਹਾ ਇੱਕ ਮਿੰਟ ਅਸੀਂ ਥੋੜਾ ਜਿਹਾ ਬੈਕਵਰਡ ਜਾਂਦੇ ਹਾਂ। ਸੋ ਤੁਸੀਂ ਜਦੋਂ ਕੈਨੇਡਾ 1972 ਵਿੱਚ ਆਏ ਹੈ ਨਾ? ਨਹੀਂ, ਮੇਰੇ ਹਸਬੈਂਡ। ਅੱਛਾ, ਤੁਹਾਡੇ ਹਸਬੈਂਡ ਆਏ। ਓਕੇ, ਤਾਂ ਉਹ ਕਿੱਥੋਂ ਸ਼ੁਰੂ ਹੋਇਆ? ਉਹ ਦਿੱਲੀ ਤੋਂ ਆਏ, ਫਿਰ ਦਿੱਲੀ ਦਿੱਲੀੋਂ ਚੜੇ ਤੇ ਲੈ ਕੇ ਫਿਰ ਇੱਥੇ ਵੈਂਕੂਵਰ? ਉੱਥੇ ਮੇਰੀ ਜਿਹੜੀ ਇਹਨਾਂ ਦੀ ਤਾਈ ਦੀ ਲੜਕੀ ਸੀ ਉਹ ਲੈ ਕੇ ਆਈ। ਓਕੇ। ਨਹੀਂ ਕਿੱਥੇ ਵੈਂਕੂਵਰ ਰਹਿੰਦੀ ਸੀ? ਕਲੋਨਾ? ਵੈਂਕੂਵਰ। ਓਕੇ ਓਕੇ ਓਕੇ। ਉਹ ਲੈ ਕੇ ਆਈ ਜਿੱਦਾਂ ਉਦੋਂ ਜ਼ਮਾਨਤ ਵੀ ਸੀ, ਪੈਸੇ ਰੱਖ ਦਿੰਦੇ ਹਾਂਜੀ, ਤਾਂ ਫਿਰ ਉਹਨਾਂ ਨੇ ਲਿਆਂਦਾ ਸੀ ਆਪਣੇ ਘਰ। ਓਕੇ। ਹਾਂ। ਓਕੇ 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 ਓਕੇ। ਤਾਂ ਉਦੋਂ ਬੈਸਟ ਸੀ ਆਉਂਦੇ। ਉਹ ਠੀਕ ਹੈ। ਫਿਰ ਉਦੋਂ ਬਾਅਦ ਫਿਰ ਤੁਸੀਂ ਇਹ ਬਾਅਦ ਚ ਆਏ? ਨਹੀਂ, ਉਹ ਤੋਂ ਬਾਅਦ ਫਿਰ ਜਿੱਦਾਂ ਇਹ ਜਦੋਂ ਆਏ ਤਾਂ ਫਿਰ ਇਹਨਾਂ ਨੇ ਜਿੱਦਾਂ ਅਜੇ ਪੱਕੇ ਹੋਣ ਦਾ ਕੋਈ ਅਜੇ ਚਾਂਸ ਨਹੀਂ ਸੀ, ਉਦਾਂ ਹੀ ਕੱਚੇ ਵਿਜ਼ਿਟਰ ਹੀ ਸੀਗੇ। ਹਾਂਜੀ, ਬੈਟਰੀ ਸੀ, ਉਹਦੇ ਪਤਾ ਨਹੀਂ ਸੀਗੇ ਵੀ ਹੁਣ ਭੇਜ ਦੇਵੇ, ਹੁਣ ਭੇਜ ਦੇ, ਜੇ ਕੋਈ ਪਤਾ ਨਹੀਂ ਸੀ ਜਿੱਦਾਂ ਹਨਾ। ਹਾਂਜੀ ਹਾਂਜੀ। ਕਿ ਕਰਦੇ ਕਰਦੇ ਜਿੱਦਾਂ ਕੋਈ ਤਾਂ ਭਾਈਬੰਦ ਹੋਰ ਬੈਸਟਰ ਉਹ ਆਏ ਸੀ ਮੁੰਡੇ, ਜਿੱਦਾਂ ਇੱਕ ਦੂਜੇ ਨੂੰ ਭਾਈਬੰਦ ਬਣ ਕੇ ਤੇ ਇਹ ਪ੍ਰੈਸ ਜੋ ਚਲ ਗਏ, ਉੱਥੇ ਮਿਲ 'ਚ ਕੰਮ ਕਰਨ ਚਲ ਗਏ। ਉੱਥੇ ਜਦੋਂ ਇਹਨਾਂ ਨੇ 1 ਸਾਲ ਮਿਲ ਦੇ ਵਿੱਚ ਕੰਮ ਕੀਤਾ ਤਾਂ ਉੱਥੇ ਸਿੱਕ ਹੋ ਗਏ। ਉਹ ਕਿਹਦਾ? ਠੰਡ ਕਰਕੇ ਇਹਨਾਂ ਨੂੰ ਜਿੱਦਾਂ ਹਾਜ਼ਮਾ ਹੋ ਗਿਆ, ਜਿੱਦਾਂ ਉਹ ਐਲਰਜੀ ਹੋ ਗਈ ਉਹ ਸੀਡਰ ਤੋਂ। ਅੱਛਾ, ਉਹ ਵੁੱਡ ਦੀ ਐਲਰਜੀ ਤੋਂ। ਉਹ ਓਕੇ ਓਕੇ ਓਕੇ। ਬਹੁਤ ਹੋ ਗਈ ਤਾਂ ਫਿਰ ਇਹਨੇ ਜਿਹੜੀ ਤਾਈ ਦੀ ਲੜਕੀ ਸਿਸਟਰ ਸੀਗੀ ਉਹ ਆਪਣੇ ਪਾਸ ਫੇਰ ਲਈ ਵੈਨਕੂਵਰ। ਠੀਕ ਹੈ ਜੀ। ਫਿਰ ਕਾਫੀ ਚਿਰ ਉੱਥੇ ਇਲਾਜ ਕਰਾਇਆ, ਉਦੋਂ ਹੀ ਬਿਹਤਰੀ ਸੀ ਅਜੇ ਹੈ ਨਾ। ਫਿਰ ਉਹ ਤੋਂ ਬਾਅਦ ਫਿਰ ਉਹ ਕਹਿੰਦੇ ਇਹ ਵੀ ਇੱਥੇ ਵੀ ਮੌਸਮ ਗੁੱਡ ਨਹੀਂ ਵੈਨਕੂਵਰ ਰਹਿਣ ਲਈ, ਤੇ ਕੈਮਲੁਕ ਚਲੇ ਗਏ। ਕੈਮਲੁਕ ਵੀ ਰਿਸ਼ਤੇਦਾਰ ਸੀ ਆਪਣੇ, ਉਹਨਾਂ ਨੇ ਕਾਫੀ ਚਿਰ 6 ਮਹੀਨੇ ਉਹਨਾਂ ਨੇ ਵੀ ਰੱਖੇ। ਹਾਂਜੀ। ਫਿਰ ਇਹਦਾ ਕਰਦੇ ਕੁੱਦੇ ਸੀ ਇਹਨਾਂ ਦੇ ਜਿੱਦਾਂ ਇੱਥੋਂ ਲਾ ਨਿਕਲਿਆ ਵੀ ਤੁਸੀਂ ਆਪਣੀ ਫੈਮਿਲੀ ਦਾ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਉਦੋਂ ਕੋਈ ਆਪਣੇ ਟੈਲੀਗ੍ਰਾਮ ਹੀ ਇੱਕ ਦੂਜੇ ਨੂੰ ਦਿੰਦੇ ਸੀਗੇ। ਹਾਂਜੀ। ਤਾਂ ਫੋਨ ਤਾਂ ਕੋਈ ਹੁੰਦਾ ਹੀ ਨਹੀਂ ਸੀ। ਹਾਂਜੀ ਹਾਂਜੀ। ਫੋਨ ਹੀ ਤੇਰੇ ਗੱਲ ਕਰਨਾ। ਹਾਂਜੀ, ਸਹੀ ਗੱਲ ਹੈ। ਨਾ ਅਸੀਂ ਕਰ ਸਕਦੇ ਨਾ ਇਹ ਕਰ ਸਕਦੇ। ਜੇ ਚਿੱਠੀ ਵੀ ਪਾਉਣੀ 2 ਮਹੀਨੇ ਜਾ ਕੇ ਚਿੱਠੀ ਮਿਲਣੀ ਹੈ ਨਾ, ਚਾਹੇ ਟੈਲੀਗ੍ਰਾਮ ਮਿਲਣੀ, ਕੁਛ ਹੁੰਦਾ ਹੀ ਨਹੀਂ ਸੀਗਾ। ਤਾਂ ਬਹੁਤ ਜਿੱਦਾਂ ਫਿਕਰ ਰਹਿਣਾ ਵੀ ਜਦੋਂ ਚਿੱਠੀ ਆਉਣੀ ਨਾ 2 ਮਹੀਨੇ ਜਾ ਕੇ ਕਿਤੇ ਚਿੱਠੀ ਆਉਣੀ ਹੈ ਨਾ। ਤੇ ਫਿਰ ਜਦੋਂ ਕਰਦੇ ਕਰਦੇ ਫਿਰ ਕੈਮਲੁਕ ਕਾਫੀ ਰਹਿ ਚਿਰ, ਫਿਰ ਇਹ ਵਿਲੀਅਮ ਲੇਕ ਚਲ ਗਏ, ਉੱਥੇ ਵੀ ਰਿਸ਼ਤੇਦਾਰ ਸੀ, ਉੱਥੇ ਕਾਫੀ ਚਿਰ ਰਹੇ। ਫਿਰ ਉੱਥੇ ਬਾਅਦ ਵਿੱਚ ਫਿਰ ਕਹਿੰਦੇ ਡਾਕਟਰ ਕਹਿੰਦਾ ਵੀ ਕਲੋਨੇ ਦਾ ਮੌਸਮ ਚੰਗਾ ਆ। ਓਕੇ। ਫਿਰ ਮੁੜ ਕੇ ਕਲੋਨੇ ਆ ਗਏ। ਓਕੇ, ਕਲੋਨੇ ਆ ਕੇ। ਤੇ ਕੰਮ ਮਿਲ 'ਚ ਹੀ ਕਰਦੇ ਹੁੰਦੇ ਸੀਗੇ? ਨਹੀਂ ਨਹੀਂ ਨਹੀਂ, ਫਿਰ ਤਾਂ ਇੱਥੇ ਫਾਰਮ 'ਚ ਆਣ ਕੇ ਕੀਤਾ, ਇੱਥੇ ਮਿਲ ਹੈ ਨਹੀਂ ਸੀ ਉਦੋਂ। ਓਕੇ। ਫਿਰ ਫਾਰਮ 'ਚ ਆਣ ਕੇ ਇਹਨਾਂ ਨੇ ਕੰਮ ਕੀਤਾ, ਇੱਥੇ ਕਲੋਨੇ ਆ ਗਿਆ। ਫਿਰ ਸਾਡਾ ਜਿੱਦਾਂ ਇਹਨਾਂ ਨੇ ਅਪਲਾਈ ਕੀਤਾ ਤਾਂ ਇਹ ਆਈ ਸੀ 1972 'ਚ, ਸਾਡਾ ਬਣਿਆ ਜਾ ਕੇ ਕੰਮ 1976 ਦੇ ਵਿੱਚ। ਠੀਕ ਹੈ ਜੀ। ਮੇਰੀ ਸੱਸ ਸੀ, ਮੇਰੀ ਨਨਾਣ ਸੀ, ਅਸੀਂ ਦੋਨੋਂ ਹੀ ਬੱਚਾ ਲਿਆ ਸੀ। 4 ਜਣੇ ਸਾਡਾ ਅਪਲਾਈ ਕਰ ਦਿੱਤਾ ਹੀ ਨਹੀਂ। ਇਧਰੋਂ ਫਿਰ ਇਹ ਸਾਨੂੰ ਉਧਰੋਂ ਸਟੈਂਪ ਲੱਗੀ ਪੱਕੀ ਹੁੰਦੀ, ਉਧਰੋਂ ਫਿਰ ਇਹਨਾਂ ਨੂੰ ਸਟੈਂਪ ਲੱਗ ਗਈ। ਠੀਕ ਹੈ ਜੀ। ਫਿਰ ਜਿੱਦਾਂ ਮੇਰੀ ਸੱਸ ਤਾਂ ਮੇਰੀ ਨਨਾਣ ਫਿਰ ਸਭ ਤੋਂ ਬਾਅਦ 5 ਮਹੀਨੇ ਆਏ ਆ। ਅਸੀਂ ਜਿੱਦਾਂ ਫਿਰ ਆਏ ਆ ਜਿੱਦਾਂ ਫਰਵਰੀ ਦੇ ਵਿੱਚ 4 ਤਰੀਕ ਨੂੰ ਤਾਂ 1976। ਤੇ ਤੁਸੀਂ ਇਕੱਲੇ ਆਏ? ਮੈਂ ਤਾਂ ਮੇਰੀ ਬੇਟੀ। ਅੱਛਾ, ਤੁਸੀਂ ਤੇ ਤੁਹਾਡੀ ਬੇਟੀ ਫਿਰ ਇਕੱਠੇ ਆਏ? ਹਾਂ, ਅਸੀਂ ਦਿੱਲੀ ਤੋਂ ਵੈਂਕੂਵਰ ਫਲਾਈਟ ਲੈ ਕੇ ਆਏ ਤੁਸੀਂ? ਦਿੱਲੀ ਤੋਂ। ਓਕੇ। ਤਾਂ ਵੈਂਕੂਵਰ ਹਵਾਈ ਜਹਾਜ਼ ਲੈ ਕੇ ਆਏ ਤੁਸੀਂ? ਓਕੇ, ਠੀਕ ਹੈ ਜੀ। ਤਾਂ ਉਦੋਂ ਕੋਈ ਟੈਲੀਗ੍ਰਾਮ ਤੇ ਇੱਕ ਦੂਜੇ ਨੂੰ ਚਾਹੀਦਾ ਹੁੰਦਾ ਸੀ। ਹਾਂਜੀ। ਤੁਹਾਡੀ ਬੇਟੀ ਕਿੰਨੇ ਸਾਲ ਦੀ ਹੋਣੀ ਹੈ? ਤਾਂ ਛੋਟੀ ਸੀਗੀ? 3 ਸਾਲਾਂ ਦੀ ਸੀ। ਓਕੇ ਓਕੇ, ਠੀਕ ਹੈ ਜੀ। ਫਿਰ ਜਦੋਂ ਤੁਸੀਂ ਵੈਂਕੂਵਰ ਲੈਂਡ ਹੋਏ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਜਦੋਂ ਤੁਸੀਂ ਦੇਖਿਆ ਕੈਨੇਡਾ ਪਹਿਲੀ ਵਾਰੀ ਆਏ? ਥੋੜਾ ਉਹਦੇ ਬਾਰੇ ਦੱਸਿਓ। ਬਹੁਤ ਜ਼ਿਆਦਾ ਹੀ ਹੋਇਆ, ਜਿੱਦਾਂ ਪਹਿਲੀ ਵਾਰੀ ਹੁਣ ਆਉਣਾ ਜਾਣਾ ਬਹੁਤ ਔਖਾ ਹੁੰਦਾ ਨਾ। ਬੇਟੀ ਮੇਰੀ ਨੂੰ ਬੁਖਾਰ ਚੜ ਗਈ ਪਲੇਨ ਦੇ ਵਿੱਚ। ਹਾਂਜੀ, ਉਹ ਵੀ ਛੋਟੀ ਸੀਗੀ। ਛੋਟੀ ਬਹੁਤ ਸੀਗੀ। ਤਾਂ ਫਿਰ ਉਹ ਜਦੋਂ ਮਿਸ ਕਰਦੀ ਸੀ ਵੀ ਮੈਨੂੰ ਕਿੱਥੇ ਲੈ ਚੱਲੇ ਹਨਾ, ਜੇ ਨਿੱਕੀ ਸੀ ਨਾ 3 ਸਾਲਾਂ ਦੀ, ਪੌਣੇ ਕਿ 3 ਸਾਲਾਂ ਦੀ ਸੀ ਜਿੱਦਾਂ ਜੀ ਨਾ।
ਬਹੁਤ ਮਿਸ ਕਰਦੀ ਸੀਗੀ। ਫਿਰ ਉਹ ਜਦੋਂ ਉਹਨੂੰ ਬੁਖਾਰ ਚੜਿਆ, ਉਹ ਜਿਹੜੇ ਵਿੱਚ ਫਿਰਦੇ ਪਲੇਨ 'ਚ ਉਹਨਾਂ ਨੇ ਫਿਰ ਜਿੱਦਾਂ ਦਵਾਈ ਵੀ ਦਿੱਤੀ, ਫਿਰ ਪੱਟੀਆਂ ਭੇ ਕੇ ਪਾਣੀ ਰੱਖਿਆ ਦਿੱਤਾ ਉਹਨਾਂ ਨੇ, ਜਿੱਦਾਂ ਇਹਨੂੰ ਬੁਖਾਰ ਬਹੁਤ ਚੜਿਆ ਸੀਗਾ। ਤਾਂ ਫਿਰ ਜਦੋਂ ਇੱਧਰੋਂ ਲੈਣ ਵੀ ਗਏ, ਕਿਸੇ ਦੇ ਨਾਲ ਲੈਣ ਗਏ, ਨਾ ਇਹਨਾਂ ਕੋਲ ਘਰ ਸੀਗਾ, ਨਾ ਇਹਨਾਂ ਕੋਲ ਕਾਰ ਸੀਗੀ, ਕਿਸੇ ਦੇ ਨਾਲ ਹੀ ਰਹਿੰਦੇ ਹੁੰਦੇ ਸੀ। ਓਕੇ, ਮੇਰੇ ਕਲਾਸਮੇਟ ਜਿੱਦਾਂ ਇਕੱਲੇ ਰਹਿੰਦੇ ਹੁੰਦੇ ਕਿਸੇ ਦੇ ਨਾਲ। ਉਹ ਜਦੋਂ ਇਹ ਲੈਣ ਗਏ ਤਾਂ ਮੋਰੇ ਜਿੱਦਾਂ ਉਦੋਂ ਬਹੁਤ ਜ਼ਿਆਦਾ ਸਨੋ ਪੈਂਦੀ ਸੀ। ਫਰਵਰੀ ਦੀ ਗੱਲ ਹੈ, ਹਾਂਜੀ, ਬਹੁਤ ਸੀਗੀ ਸਨੋ ਪਈ। ਜਦੋਂ ਅਸੀਂ ਉੱਤੇ ਉਤਰੇ ਵੈਨਕੂਵਰ ਵਾਲੇ ਤੋਂ ਚਿੱਟਾ ਚਿੱਟਾ ਚਿੱਟਾ, ਜਿੱਦਾਂ ਬੇਟੀ ਮੇਰੀ ਕਹਿੰਦੀ ਮੰਮੀ ਚਿੱਟਾ ਚਿੱਟਾ ਹੋਇਆ ਆ, ਹੱਥ ਹੈ ਸਾਰਾ ਚਿੱਟਾ ਚਿੱਟਾ, ਆਪਾਂ ਕਿੱਥੇ ਆ ਗਏ ਹਨ, ਉਹ ਹੋਰ ਬਿਮਾਰ ਹੋ ਗਈ ਜਿੱਦਾਂ। ਹਾਂ, ਤਾਂ ਫਿਰ ਬੱਚਿਆਂ ਲਈ ਡਿਫਿਕਲਟ ਹੋ ਜਾਂਦਾ ਨਾ ਛੋਟੇ ਹੁੰਦੇ ਚੇਂਜ। ਫਿਰ ਉਹ ਕਹਿੰਦੀ ਮੰਮੀ ਹੁਣ ਹਨਾ ਬੀਬੀ ਵੀ ਹੈ ਨਹੀਂ ਆਪਣੀ, ਤਾਂ ਆਪਣਾ ਚਾਚਾ ਵੀ ਹੈ ਨਹੀਂ, ਇਹਦੇ ਘਰ ਸਾਡੀ ਜਿਹੜੀ ਫੈਮਿਲੀ ਉਹਨਾਂ ਨੂੰ ਗੱਲਾਂ ਕਰ ਕਰਕੇ ਹੋਰ ਬਿਮਾਰ ਹੋ ਗਈ। ਮੈਂ ਆਪਣੀ ਮਾਂ ਚਿੰਤੀ ਕੋਲ ਜਾਣਾ ਆ, ਮੈਂ ਆਪਣੀ ਬੀਬੀ ਕੋਲ ਜਾਣਾ ਆ, ਮੈਂ ਆਪਣੇ ਚਾਚੇ ਕੋਲ ਜਾਣਾ ਆ। ਤੇ ਉਹ ਜਿੱਦਾਂ ਇੱਦਾਂ ਗੱਲਾਂ ਕਰ ਕਰਕੇ ਕਹਿੰਦੀ ਇਹ ਘਰ ਨਹੀਂ ਗਾ, ਤੁਸੀਂ ਕਿੱਥੇ ਆ ਗਏ ਮੈਨੂੰ ਲੈ ਕੇ, ਮੈਂ ਇੱਥੇ ਰਹਿਣਾ ਨਹੀਂ। ਤਾਂ ਉਹ ਹੋਰ ਬੁਖਾਰ ਉਹਨੂੰ ਚੜ ਗਿਆ ਹਨਾ। ਜਦੋਂ ਫਿਰ ਟੈਲੀਗ੍ਰਾਮ ਮੋਰੇ ਦਿੱਤੀ ਸੀਗੀ, ਇਹਨਾਂ ਨੂੰ ਮਿਲ ਗਏ ਉਸ ਟਾਈਮ ਨਾਲ, ਜਿੱਦਾਂ ਫਿਰ ਅਸੀਂ ਆਣ ਕੇ ਬਾਹਰ ਵੇਟ ਕਰੀ ਗਏ ਫਿਰ ਜਿੱਦਾਂ ਪਹੁੰਚ ਗਏ ਵੀ। ਹਾਂਜੀ, 에어ਪੋਰਟ ਤੇ ਤੁਸੀਂ ਵੇਟ ਕਰਦੇ ਰਹੇ? ਓਕੇ, ਥੋੜੀ ਦੇਰ ਬਾਅਦ ਆਏ ਹੋ? ਸਾਨੂੰ ਫਿਰ ਅੰਦਰ ਜਿੱਦਾਂ ਬਹੁਤ ਚਿਰ ਸਾਨੂੰ ਅੰਦਰ ਵੀ ਉਹਨਾਂ ਪੁੱਛ-ਗਿੱਛ ਬਹੁਤ ਕੀਤੀ। ਪਹਿਲੀ ਵਾਰ ਜਦੋਂ ਉਹਨੇ ਬਹੁਤ ਪੁੱਛ-ਗਿੱਛ ਕਰਦੇ ਸੀ ਉਦੋਂ। ਅੱਛਾ, ਕਿ ਕਿਉਂ ਆਏ ਹੋ, ਕੀ ਕਰਨ ਆਏ ਹੋ, ਕੀ ਕੀਤਾ, ਕਿੱਦਾਂ ਆਏ ਹਨਾ। ਬਹੁਤ ਸਾਨੂੰ ਜਿੱਦਾਂ 3 ਘੰਟੇ ਤੋਂ ਨਹੀਂ ਵੀ ਲਾਏ ਹੋਣੇ ਆ। ਫਿਰ ਉਹ ਕਹਿੰਦੇ ਤੇਰੀ ਬੇਟੀ ਨੂੰ ਬੁਖਾਰ ਬਹੁਤ ਚੜਿਆ, ਤੂੰ ਜਾ ਨਹੀਂ ਸਕਦੀ, ਇਹਨੂੰ ਦਾਖਲ ਕਰ ਦੇਣਾ। ਤੇ ਮੈਂ ਕਿਹਾ ਵੀ ਜਿੱਦਾਂ ਇਹ ਇਦਾਂ ਨਹੀਂ ਇਹਨੂੰ ਬੁਖਾਰ ਚੜਿਆ ਹੈਗਾ, ਇਹ ਥੈਂਕ ਕਰਦੀ ਵੀ ਆਪਾਂ ਕਿਹੜੀ ਜਗ੍ਹਾ ਤੇ ਆ। ਵੀ ਇਹਨੂੰ ਕੋਈ ਬਿਮਾਰੀ ਨਹੀਂ ਮੈਂ ਲੈ ਕੇ ਆਈ, ਵੀ ਇਹਨੂੰ ਇੱਥੇ ਪਲੇਨ 'ਚ ਹੀ ਚੜਿਆ, ਵੀ ਮੰਮੀ ਆਪਾਂ ਕਿੱਥੇ ਨੂੰ ਚੱਲੇ ਆ। ਕਿ ਬੱਚਾ ਹੁਣ ਨਿੱਕਾ ਆ, ਇਹਨੂੰ ਪਤਾ ਨਹੀਂ ਅਜੇ, ਇਹਨੂੰ ਕੀ ਪਤਾ ਨਾ। ਮੈਂ ਕਿਹਾ ਇਹਨੂੰ ਹੋਰ ਕੋਈ ਇਹਨੂੰ ਪ੍ਰੋਬਲਮ ਨਹੀਂ, ਇਹਨੂੰ ਕੋਈ ਬਿਮਾਰੀ ਨਹੀਂ ਹੈਗੀ, ਬਹੁਤ ਸੋਹਣੀ ਆਈ ਆ, ਅਸੀਂ ਦਿੱਲੀ ਤੱਕ ਆਏ ਆ ਵੀ ਵਿੱਚ ਪੈਣ ਨਾਲ ਇਹਨੂੰ ਬੁਖਾਰ ਚੜ ਗਿਆ ਵੀ ਆਪਾਂ ਕਿੱਥੇ ਬਹਿ ਗਏ। ਤੇ ਜਦੋਂ ਇਦਾਂ ਉੱਡਿਆ ਉਦੋਂ ਉਹਨੂੰ ਹੌਕਾ ਜਿਹਾ ਲੱਗਿਆ। ਤਾਂ ਕਹਿੰਦੇ ਅੱਛਾ, ਵੀ ਕਹਿੰਦੇ ਕੋਈ ਲੈਣ ਮੁਰੇ ਆ। ਮੈਂ ਕਿਹਾ ਸਾਡੇ ਲੈਣ ਆਏ ਆ। ਜਦ ਮੈਂ ਬਾਅਦ ਤੋਂ ਫਿਰ ਏਦਾਂ ਸਾਨੂੰ ਡੋਰ ਖੋਲੀ, ਅਸੀਂ ਆਪਣੇ ਲੈ ਕੇ ਸੂਟਕੇਸ ਬਾਹਰ ਨਿਕਲੇ ਤਾਂ ਜਾਨੂੰ 10 ਪੈ ਮੁਰੇ ਹੈ ਨਾ ਖੜੇ। ਤਾਂ ਫਿਰ ਅਸੀਂ ਆ ਗਏ ਜਿੱਦਾਂ ਆਣ ਕੇ। ਫਿਰ ਅਸੀਂ ਵੈਨਕੂਵਰ 1 ਵੀਕ ਰਹੇ, ਜਾਨੀ ਤਾਏ ਦੀ ਲੜਕੀ ਸੀ ਸੀਟ, ਅਸੀਂ ਉੱਥੇ ਅਸੀਂ ਰਹੇ। ਉੱਥੇ ਰਹੇ, ਉੱਥੇ ਹੀ ਫਿਰ ਜਦੋਂ ਸਨੋ ਬਹੁਤ ਪਈ ਸੀ, ਇਹ ਜਿੱਦਾਂ ਬਰਫ਼ ਨਾ ਚਿੱਟੀ ਚਿੱਟੀ, ਉਹ ਟਾਈਮ ਤੁਹਾਨੂੰ ਪਤਾ ਹੀ ਸਨੋ ਆਏ। ਤਾਂ ਸਾਨੂੰ ਘਰ ਵੀ ਇੱਦਾਂ ਫਨੀ ਜੇ ਲੱਗਣ, ਜਦੋਂ ਵਿੱਚ ਵੜੇ ਤਾਂ ਨਾ ਡਿਫਰੈਂਟ ਲੱਗਣ। ਬਾਹਰੋਂ ਤਾਂ ਕੁੱਲੀਆਂ ਜਿਹੀਆਂ, ਜਿੱਦਾਂ ਨਾ ਕੁੱਲੀਆਂ ਜਿਹੀਆਂ ਇਕੱਠੀਆਂ ਹੋਈਆਂ, ਕੁੱਲੀਆਂ ਜੁੜੀਆਂ ਜੁੜੇ ਜਿਹੇ ਘਰ ਹੈ ਨਾ, ਫਨੀ ਜਿਹੇ ਲੱਗਦੇ ਸੀ, ਕਈ ਵੀ ਨਿੱਕੇ ਨਿੱਕੇ ਜਿਹੇ। ਤਾਂ ਫਿਰ ਬਾਅਦ ਵਿੱਚ ਵੀ ਜਿੱਦਾਂ ਹੀਟ ਅੰਦਰ ਸੀ ਵੀ ਉਦੋਂ ਸਨੋ ਬਹੁਤ ਪਈ ਸੀ, ਠੰਡ ਬਹੁਤ ਕਾਫੀ ਸੀ। ਅਸੀਂ ਵੀਕ ਉੱਥੇ ਰਹਿ ਕੇ ਫਿਰ ਅਸੀਂ ਜਿੱਦਾਂ ਆਏ। ਕਿੱਥੇ ਆਏ? ਇੱਥੇ ਕਲੋਨੇ। ਅੱਛਾ, ਸਿੱਧਾ ਫਿਰ ਉੱਥੋਂ ਤੁਸੀਂ 1 ਹਫ਼ਤੇ ਬਾਅਦ ਕਲੋਨੇ ਆ ਗਏ? ਕਲੋਨੇ ਆਏ 1 ਵੀਕ ਰਹਿ ਕੇ, ਉੱਥੇ ਆਪਣੇ ਰਹਿਤੇ ਸਾਰਾ ਮਿਲ ਕੇ ਹੈ ਨਾ। ਹਾਂਜੀ। ਜਦੋਂ ਇੱਥੇ ਆ ਵੀ ਉਹ ਸਾਨੂੰ ਟਾਈਮ ਨਾ ਮੁੱਕੇ, ਉਹਦਾ ਪੁਰਾਣਾ ਹਾਈਵੇ ਸੀਗਾ, ਆ ਨਵਾਂ ਨਹੀਂ ਸੀਗਾ। ਉੱਥੇ ਸਾਨੂੰ 6 ਘੰਟੇ ਲੱਗਦੇ ਸੀ ਉਧਰ, ਤੋਂ 6 ਦੇ ਵੀ 8 ਲੱਗੇ ਹੋਣੇ ਵੀ, ਜਿੱਦਾਂ ਸਨੋ ਬਹੁਤ ਸੀਗੀ। ਹੌਲੀ ਇੱਕ ਵਾਰੀ ਤਿਲਕ ਵੀ ਗਈ ਗੱਡੀ, ਲੈ ਕਹਿੰਦੇ ਅਸੀਂ ਚੱਲੇ, ਉਹ ਟਾਇਰ ਤਿਲਕ ਗਏ, ਬਹੁਤ ਢੇਰ ਲੱਗੀ ਸੀ ਏਡੇ ਏਡੇ ਜਦੋਂ ਫਰਵਰੀ ਦੇ ਵਿੱਚ। ਤੇ ਕਹਿੰਦੇ ਲੈ ਅਸੀਂ ਚੱਲੇ, ਸਾਡੇ ਚੀਕਾਂ ਨਿਕਲ ਗਈਆਂ ਹਨਾ। ਫਿਰ ਅਸੀਂ ਜਿੱਦਾਂ ਵੀਕ ਪਿੱਛੇ ਉੱਥੇ ਰਹਿ ਕੇ ਆਏ, ਜਦ ਤਾਂ ਫਿਰ ਕਲੋਨੀ ਸਾਨੂੰ ਬਾਟ ਨਾ ਮੁੱਕੇ ਵੀ ਕਦੋਂ ਜਾਣਾ, ਕਦੋਂ ਘਰ ਆਉਣਾ, ਕਦੋਂ ਘਰ ਆਉਣਾ ਆਪਣਾ ਹਨਾ। ਤੇ ਆਏ ਤੇ ਉੱਥੇ ਰੈਂਟ ਤੇ ਰਹਿੰਦੇ ਹੁੰਦੇ ਸੀ ਅਸੀਂ। ਆਣ ਕੇ ਵੀ ਬਸ ਉੱਥੇ ਆ ਗਏ, ਆਣ ਕੇ ਕਿੱਦਾਂ ਰੋਟੀ ਪਾਣੀ ਬਣਾਇਆ, ਰਾਤ ਪਾਈ। ਫਿਰ ਮੇਰੀ ਉਹ ਕੁੜੀ ਨੂੰ ਅੱਗੇ ਬੁਖਾਰ, ਬੇਟੀ ਨੂੰ ਬਹੁਤ ਚੜਿਆ ਸੀ। ਉਹ ਕਹਿੰਦੀ ਇਹ ਨਹੀਂ ਘਰ ਆਪਣਾ, ਮੈਂ ਨਹੀਂ ਇੱਥੇ ਸੌਣਾ ਰਾਤ ਨੂੰ, ਸਾਰੀ ਰਾਤ ਫਿਰ ਮੈਂ ਲੈ ਕੇ ਫਿਰਦੀ ਰਹੀ ਉਹਨੂੰ। ਇਹ ਕਹਿੰਦੀ ਮੰਜੇ ਨਹੀਂ ਇੱਥੇ, ਪੀੜੀਆਂ ਹੈ ਨਹੀਂ ਆਪਣੀਆਂ, ਇੱਥੇ ਫੱਟੇ ਹੈ। ਜਦੋਂ ਚੇਤਾ ਕਰੀ ਜਾਵੇ, ਕਹਿੰਦੀ ਉਹ ਮੰਜਾ ਏਦਾਂ ਖੜਾ ਕਰੀਦਾ ਸੀ, ਉਹ ਕਿਆ ਪਟਾਈਦਾ ਸੀਗਾ, ਉਹ ਕਿੱਥੇ ਆ, ਪਾਥੀਆਂ ਕਿੱਥੇ ਆ। ਜਿੱਦਾਂ ਪੰਜਾਬੀ ਹੁਣ ਨਿਆਣੇ ਇੰਡੀਆ ਤੋਂ ਪੰਜਾਬੀ ਬੋਲਦੇ ਆਪਣੇ ਸਾਰੇ ਨਾ, ਉਹੀ ਗੱਲਾਂ ਕਰਦੀ ਸੀ। ਕਿ ਜਿੱਦਾਂ ਜਿਨ੍ਹਾਂ ਦੇ ਘਰ ਹੀ ਰਹਿੰਦੇ ਉਹਦੇ ਨਾਲ ਗੁਆਂਢੀਆਂ ਨੇ 3 ਲੜਕੀਆਂ ਸੀ ਛੋਟੀਆਂ ਛੋਟੀਆਂ। ਤੇ ਮੇਰੇ ਹਸਬੈਂਡ ਕਹਿੰਦੇ ਵੀ ਤੂੰ ਏਦਾਂ ਕਰਿਆ ਕਰੀ, ਦਿਨੇ ਉੱਥੇ ਛੱਡਿਆ ਕਰ, ਬੇਸ਼ੱਕ ਪੰਜਾਬੀ ਬੋਲਦੀ। ਮੈਂ ਉਹਨਾਂ ਨੂੰ ਬੇਟੀਆਂ ਨੂੰ ਕਹਿਆ ਵੀ ਉਹਨਾਂ ਦੀ ਨੂੰ ਜਨਾਨੀ ਨੂੰ ਵੀ ਤੇਰੇ ਤੁਹਾਡੀਆਂ ਬੇਟੀਆਂ ਮੇਰੀ ਬੇਟੀ ਦੇ ਨਾਲ ਜਿੱਦਾਂ ਵੀ ਗੱਲਬਾਤ ਕਰਨ, ਭਾਵੇਂ ਉਹ ਪੰਜਾਬੀ ਉਹਨੂੰ ਬੋਲਣੀ ਆ, ਵੀ ਉਹ ਸਿੱਖ ਜੂ ਹੌਲੀ ਹੌਲੀ ਹੈ ਨਾ। ਇਹ ਨਾ ਆਪਣੀ ਪੰਜਾਬੀ ਬੋਲਣੀ, ਉਹਨਾਂ ਨੇ ਇੰਗਲਿਸ਼ ਬੋਲਣੀ। ਜਦੋਂ ਮੁੜ ਕੇ ਨਾ ਕੰਮ ਤੋਂ ਘਰ ਆਉਣਾ ਤਾਂ ਉਹਨੇ ਨਾ ਇਹਨੂੰ ਕਹਿਣਾ, ਨਾ ਗਰੀ ਨੇ ਕਹਿਣਾ ਵੀ ਮੇਰੀਆਂ ਕੁੜੀਆਂ ਕਹਿੰਦੀਆਂ ਉਹ ਅੰਡਰਸਟੈਂਡ ਹੁੰਦੀ ਨਹੀਂ, ਉਹ ਆਪਣੀਆਂ ਗੱਲਾਂ ਕਰਦੀ ਆ, ਅਸੀਂ ਆਪਣੀਆਂ ਗੱਲਾਂ ਕਰਦੀਆਂ। ਫਨੀ ਬਹੁਤ ਆ ਕਿ ਸਾਨੂੰ ਪਤਾ ਹੀ ਨਾ ਉਹ ਅੰਡਰਸਟੈਂਡ ਉਹਦੀ ਉਹ ਆਪਣੀਆਂ ਪੰਜਾਬੀ ਗੱਲਾਂ ਕਰੀ ਜਾਂਦੀ ਸੀ। ਫਿਰ ਅਸੀਂ ਜਿੱਦਾਂ ਹੌਲੀ ਹੌਲੀ ਕਹਿੰਦੇ ਏਦਾਂ, ਫਿਰ ਉਹ ਗੋਰੀ ਕਹਿੰਦੀ ਵੀ ਏਦਾਂ ਕਰ ਤੂੰ ਹਨਾ
ਇਹਨਾਂ ਨੂੰ ਕਹਿੰਦੇ ਵੀ ਤੂੰ ਹਨਾ ਆਪਣੇ ਦੂਜੀ ਟੀਵੀ ਲੈ ਕੀ ਲੈ ਟੀਵੀ ਵੇ ਬਾਏ ਕਰ ਟੀਵੀ ਓਕੇ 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 ਉਹਦੇ ਉੱਤੇ ਕਾਰਟੂਨ ਆਉਂਦੇ ਇੰਗਲਿਸ਼ ਹਾਂਜੀ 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 ਤੇ ਇਦਾਂ ਕਰ ਇਹਨੂੰ ਉਹਦੇ ਮੂਹਰੇ ਬਿਠਾ ਲਿਆ ਕਰੋ ਫਿਰ ਇਹਨੂੰ ਆਉਣ ਲੱਗਣੀ ਆ ਇੰਗਲਿਸ਼ ਹੈ ਨਾ ਤਬੀਅਤ ਸਕੂਲੇ ਵੀ ਨਹੀਂ ਸੀ ਪਾ ਸਕਦੇ ਛੋਟੀ ਸੀਗੀ ਆ ਤੇ 6 ਸਾਲਾਂ ਦੀ ਲੈਂਦੇ ਸੀ ਉਦੋਂ ਫਿਰ ਇਹਨਾਂ ਨੇ ਉਹ ਛੋਟੀ ਜਿਹੀ ਉਦੋਂ ਬਲੈਕ ਹੁੰਦੀ ਸੀ ਕਲਰ ਤਾਂ ਉਹ ਟੀਵੀ ਲਿਆਂਦੀ ਛੋਟੀ ਜਿਹੀ ਉਹ ਤੇ ਮੋਰੇ ਫਿਰ ਬਿਠਾ ਲੈਣਾ ਕਹਿਣਾ ਇਹਨੂੰ ਨਾ ਲਾ ਕੇ ਟੀਵੀ ਤਾਂ ਕਾਰਟੂਨ ਦੇ ਮੋਰੇ ਬਿਠਾ ਦਿਆ ਕਰ ਆਪੇ ਨੂੰ ਪਤਾ ਲੱਗੂਗਾ ਤੇ ਕਹਿੰਦੇ ਫਿਰ ਪਰ ਉਹਨਾਂ ਕੁੜੀਆਂ ਨਾਲ ਖੇਲਦੀ ਰਹੀ ਹੁੰਦਾ ਇਹ ਤਿੰਨਾਂ ਕੁੜੀਆਂ ਉਹਦੀਆਂ ਤਿੰਨ ਸੀ ਇਹ ਇਕੱਲੀ ਸੀ ਫਿਰ ਹੌਲੀ ਹੌਲੀ ਜਿੱਦਾਂ ਲੱਪੇ ਸਿੱਖ ਲਈ ਜਿੱਦਾਂ ਅੰਡਰਸਟੈਂਡ ਹੋਣ ਲੱਗ ਪਈ ਤਾਂ ਫਿਰ ਜਦੋਂ 5 ਮਹੀਨੇ ਫਿਰ ਮੇਰੀ ਸੱਸ ਤਾਂ ਮੇਰੀ ਨਨਾਣ ਦਾ ਵੀ ਕੰਮ ਬਣ ਗਿਆ ਉਹਨਾਂ ਨੂੰ ਵੀ ਵੀਜ਼ਾ ਮਿਲ ਗਿਆ ਤੁਹਾਡੇ ਆਉਣ ਦੇ 5 ਮਹੀਨੇ ਬਾਅਦ 5 ਮਹੀਨੇ ਬਾਅਦ ਤੇ ਉਹਨਾਂ ਦੀ ਆ ਗਈ ਜਿੱਦਾਂ ਟੈਲੀਗ੍ਰਾਮ ਵੀ ਸਾਨੂੰ ਲੈਣ ਆਵੋ ਹਨਾ ਤਾਂ ਫਿਰ ਅਸੀਂ ਰੈਂਟ ਤੇ ਰਹਿੰਦੇ ਸੀ ਉਹ ਘਰ ਛੋਟਾ ਬਹੁਤ ਸੀ ਫਿਰ ਅਸੀਂ ਆਪਣਾ ਡੁਪਲੈਕਸ ਬਾਈ ਕੀਤੀ ਇੱਕ ਸਾਈਡ ਠੀਕ ਹੈ ਜੀ ਤੁਹਾਡੇ ਹਸਬੰਡ ਫਾਰਮ ਵਿੱਚ ਕੰਮ ਕਰਦੇ ਹੁੰਦੇ ਸੀ ਤੇ ਤੁਸੀਂ ਵੀ ਪਹਿਲੇ 5 ਮਹੀਨੇ ਤੁਸੀਂ ਵੀ ਕੰਮ ਕੀਤਾ ਤੁਸੀਂ ਵੀ ਆਂਦੇ ਸਾਰ ਕੰਮ ਸਟਾਰਟ ਕਰਤਾ ਹਾਂ ਦਾਦੀ ਫੇ ਤਾਂ ਫੇਰ ਸਾਡੇ ਕੋਲ ਗੱਡੀ ਵੀ ਹੈ ਨਹੀਂ ਸੀਗੀ ਤੇ ਆਣ ਕੇ ਅਸੀਂ ਗੱਡੀ ਲਈ 2 ਡੋਰ ਵਾਲੀ ਹਾਂਜੀ ਉਹ ਵੱਡੀ ਗੱਡੀ ਹੁੰਦੀ ਸੀ ਹਾਂਜੀ 2 ਡੋਰ ਵਾਲੀ ਉਹ ਲਈ ਤਾਂ ਫੇਰ ਜਦੋਂ ਮੈਂ ਆਈ ਅਸੀਂ ਜਿੱਦਾਂ ਮੈਂ ਫਰਵਰੀ ਚ ਆਈ ਆ ਤਾਂ ਮੈਂ ਅਪ੍ਰੈਲ ਚ ਕੰਮ ਕਰਨ ਲੱਗੀ ਆ ਨਰਸਰੀ ਦੇ ਵਿੱਚ ਆਹ ਗੋਡੀ ਕਰਨ ਠੀਕ ਹੈ ਜੀ ਗੋਡੀ ਕਰਨੀ ਘਾਹ ਕੱਢਣਾ ਟੜੀਆਂ ਨਾਲ ਛੋਟਿਆਂ ਨਾਲ ਤਾਂ ਫੇਰ ਜਾ ਕੇ ਜਦੋਂ ਮੇਰੇ ਫਿਰ ਸੱਸ ਤਾਂ ਮੇਰੀ ਨਨਾਣ ਆ ਗਈਆਂ ਫਿਰ ਮੋਰੇ ਥੈਨ ਚੱਲ ਪਈ ਫਿਰ ਅਸੀਂ ਇਕੱਠੇ ਥੈਨ ਕਰਨ ਲੱਗ ਪਏ ਤਿੰਨੇ ਜਣੇ ਜਾਂਦੇ ਕੀ ਲੱਗ ਥੈਨ ਕਰੀਦੀ ਸਿੱਧਾ ਐਪਲਾਂ ਦੀ ਪੇਰਾਂ ਦੀ ਕੱਲਾ ਕਰਨਾ ਹੁੰਦਾ ਸੀ ਵਿੱਚੋਂ ਜਿੱਦਾਂ ਗੁੱਛਾ ਹੁੰਦਾ ਸੀ ਉਹ ਤੋਂ ਵਿੱਚੋਂ ਕੱਲਾ ਕਰਨਾ ਓਕੇ ਠੀਕ ਹੈ ਜੀ ਉਹ ਥੈਨ ਨੂੰ ਸਾਦੇ ਸੀ ਠੀਕ ਹੈ ਜੀ ਤਾਂ ਉਹ ਕਰਨੀ ਪਹਿਲਾਂ ਉਹ ਕੀਤੀ ਬਾਅਦ ਵਿੱਚ ਫਿਰ ਉਹ ਐਪਲ ਟੁੱਟਣੇ ਸ਼ੁਰੂ ਹੋ ਗਏ ਪੇਰਾਂ ਟੁੱਟਣੀਆਂ ਹੋ ਗਈਆਂ ਸ਼ੁਰੂ ਉਹ ਚੱਲਣ ਲੱਗ ਪਏ ਤਾਂ 12 ਫੁੱਟੀ ਨਾ ਲੱਕੜੀਆਂ ਪੌੜੀਆਂ ਦੇ ਜੋ ਚੜਨਾ ਇਦਾਂ ਕਰਨੀ ਮੈਂ ਕਿਹਾ ਫੜੋ ਪਾਣੀ ਮੈਂ ਤੇ ਚੱਲੀ ਮੈਂ ਡੈਗ ਚੱਲੀ ਕਹਿੰਦੇ ਹੁਣ ਮੈਂ ਫੜ ਸਕਦਾ ਜੋ ਗੋਰਾ ਆ ਗਿਆ ਆਪਣਾ ਮਾਲਕ ਉਹਦੇ ਸਾਹਮਣੇ ਨਹੀਂ ਮੈਂ ਫੜ ਸਕਦਾ ਕਿਉਂ ਵੀ ਮੈਨੂੰ ਵੀ ਉਹਨੇ ਘਰ ਬਿਠਾ ਦੇਣਾ ਤੈਨੂੰ ਵੀ ਬਿਠਾ ਦੇਣਾ ਘਰ ਚਲੋ ਕੰਮ ਕਰਦੇ ਆ ਤੁਸੀਂ ਉਹ ਇੱਥੇ ਜਿੱਦਾਂ ਸਖਤੀ ਹੁੰਦੀ ਸੀ ਨਾ ਜਿੱਦਾਂ ਫਾਰਮ ਵਾਲੇ ਕੰਮ ਲੈਣਾ ਹੀ ਇਹ ਥੋੜਾ ਸਾਡੇ ਕੋਲ ਇੱਕ ਨੇ ਪੌੜੀ ਪਾਣੀ ਇੱਕ ਨੇ ਉੱਤੇ ਚੜਨਾ ਇਕੱਲੇ ਹੀ ਹੁੰਦਾ ਸੀਗਾ ਇਕੱਲੇ ਹੀ ਚੜੋ ਫੇਰ ਨਾ ਜਦੋਂ ਗੋਰੇ ਨੂੰ ਦੇਖਣਾ ਦਵਾ ਦਾ ਡੰਡਾ ਛੱਡ ਕੇ ਮੇਰਾ ਆਪਣੇ ਕੋਲ ਪੌੜੀ ਤੇ ਜਾ ਚੜਨਾ ਮੈਂ ਕਹਣਾ ਮੈਂ ਲੱਗੀ ਡਿਗਣ ਏਦਾਂ ਕਰਕੇ ਪੌੜੀ ਤੇ ਸਿੱਖੇ ਚੜਨਾ ਜਿੱਦਾਂ ਉਹਦਾ 3-4 ਵਾਰ ਡਿਗੇ ਵੀ ਲੱਕੜੀ ਪੌੜੀ ਏਦਾਂ ਕਾਦੀ ਉੱਤੇ ਚੜ੍ਹ ਤੇ ਨਾ ਜਦੋਂ ਭਾਰ ਲੈ ਕੇ ਉਤਰਨੇ ਇੱਕ ਪਾਸੇ ਭਾਰ ਪੈ ਗਿਆ ਤੇ ਉਹ ਪੌੜੀ ਗਈ ਤਾਂ ਆਪ ਹੀ ਗਏ ਨਾ ਜਿੱਦਾਂ ਹੌਲੀ ਸਿੱਖੇ ਜਾ ਕੇ ਫੇਰ ਦੇਖ ਲਾ ਵੀ 3-4 ਸਾਲੀ ਜਾ ਕੇ ਟੀਨ ਦੀਆਂ ਆਈਆਂ ਪੌੜੀਆਂ ਪਹਿਲੇ ਲੱਕੜ ਦੀਆਂ ਹੀ ਸੀਗੀਆਂ ਇੱਕ ਟਰੀ ਦੇ ਨਾਲ ਇੱਕ ਬਿਨ ਹੁੰਦਾ ਸੀ ਤੇ ਵੱਡੇ ਟਰੀ ਹੁੰਦੇ ਸੀ ਐਪਲਾਂ ਦੀ ਹਾਂਜੀ ਕੀ ਇੱਕ ਟਰੀ ਨਾਲ ਕੀ ਹੁੰਦਾ ਸੀ ਸਾਦੇ ਉਹ ਬਿਨ ਉਹ ਤਾਂ 10 ਡਾਲੇ ਇੱਕ ਬਿਨ ਦੇ ਸੀ ਹੁੰਦੇ ਓਕੇ ਕੀ ਅੱਛਾ ਇੱਕ ਬਿਨ ਪੂਰਾ ਭਰੋਗੇ ਫਿਰ ਤੁਹਾਨੂੰ 10 ਇਹ ਜਾ ਕੇ 10 ਡਾਲੇ ਮਾਰ ਲੈਂਦੇ ਹੁੰਦੇ ਸੀਗੇ ਬੜੀ ਮਿਹਨਤ ਬਹੁਤ ਮਿਹਨਤ ਤਾਂ ਜਦੋਂ ਅਸੀਂ ਕੰਮ ਵੀ ਕੀਤਾ ਪਹਿਲੋਂ 2.5 ਡਾਲਿਆਂ ਤੇ ਕੰਮ ਕੀਤਾ ਮੇਰੇ ਘਰ ਵਾਲੇ ਨੇ ਤੇ ਜਦੋਂ ਅਸੀਂ ਆ ਗਏ ਉਦੋਂ ਅਸੀਂ 3 ਡਾਲਿਆਂ ਤੇ ਕੰਮ ਕੀਤਾ 1 ਘੰਟੇ 3 ਡਾਲੇ ਸੀ ਬਹੁਤ ਹਾਰਡ ਜੌਬ ਸੀ ਜਿੱਦਾਂ ਤਤਕਾਲਾਂ ਤੱਕ ਮਸੀਂ ਸੀ 50 ਡਾਲੇ ਬਣਾ ਕੇ ਆਉਣੇ 5 ਬਿਨ ਭਾਨੇ 6 ਬਿਨ ਭਾਨੇ 10 ਡਾਲੇ ਹੁੰਦੇ ਤੇ ਡੋਡੋ ਕਿਤੇ ਲੰਬੀਆਂ ਵੱਡੇ ਭਾਨੇ ਤੇ ਬਾਹਰ ਬਹੁਤ ਜੌਬ ਕੀਤੀ ਹਾਂਜੀ ਉਹਨਾਂ ਨੂੰ ਹਲਕਾਂ ਜਿੱਦਾਂ ਪਹਿਲੋਂ ਹੈ ਹੀ ਇਦਾਂ ਦੇ ਸੀਗੇ ਘਰ ਵੀ ਬਹੁਤ ਛੋਟੇ ਹੁੰਦੇ ਸੀ ਇੱਕ ਵਾਸ਼ਰੂਮ ਹੁੰਦੇ ਸੀ ਬਸ ਵੀ ਦਾ ਸਾਰਿਆਂ ਨੇ ਜਿੱਦਾਂ ਗੁਜ਼ਾਰਾ ਕੀਤਾ ਬੰਦੇ ਕਾਫੀ ਘਰਾਂ ਦੇ ਵਿੱਚ ਰਹਿਣੇ ਜਿੱਦਾਂ ਮੁਸ਼ਕਲਾਂ ਬਹੁਤ ਸੀਗੀਆਂ ਫਿਰ ਬਾਅਦ ਵਿੱਚ ਹੌਲੀ ਫਿਰ 6 ਡਾਲੇ ਜਦੋਂ ਅਸੀਂ ਬਾਅਦ ਵਿੱਚ 80 ਸਾਲ ਦੇ ਵਿੱਚ ਫਿਰ ਅਸੀਂ ਆਹ ਗੋਰਾ ਜਿੱਦਾਂ ਲੱਭਿਆ ਤਾਂ ਇਹਦੇ ਵਿੱਚ ਫਿਰ ਅਸੀਂ ਜਿੱਦਾਂ 6 ਡਾਲਿਆਂ ਤੇ ਸਾਨੂੰ ਇਹਨੇ ਰੱਖਿਆ ਸੀ ਓਕੇ ਥੋੜਾ ਜਿਹਾ ਉਹਦੇ ਬਾਰੇ ਮੈਨੂੰ ਦੱਸਿਓ ਵੀਡੀਓ ਵਿੱਚ ਜਦੋਂ ਤੁਸੀਂ ਮੈਨੂੰ ਦੱਸ ਰਹੇ ਸੀ ਟੀ-ਸ਼ਰਟ ਦੇ ਬਾਰੇ ਆਹੋ ਇਹ ਜਿੱਦਾਂ ਫਿਰ ਅਸੀਂ ਇਹਦੇ ਜਿੱਦਾਂ ਜਦੋਂ ਸਾਨੂੰ ਇਹ ਕੁਦਰਤੀ ਇਹ 80 ਸਾਲ ਦੇ ਵਿੱਚ ਮਿਲ ਗਿਆ ਜਿੱਦਾਂ ਭਾਈ ਸੋ ਇਹ ਕੀ ਸੀਗਾ ਥੋੜਾ ਜਿਹਾ ਇਹਦੇ ਬਾਰੇ ਸਟੋਰੀ ਦੱਸੋ ਇਹਦੇ ਬਾਰੇ ਜਿੱਦਾਂ ਇਹਨਾਂ ਨੇ ਨਾ ਇਹਦੇ ਸੀਗਾ 100 ਏਕੜ ਜਿੱਦਾਂ ਚੈਰੀ ਦਾ ਸੀਗਾ ਹਾਂਜੀ ਬਾਕੀ ਇਹਦੇ ਐਪਲ ਹੀ ਸੀਗੇ ਤੇ ਆਪ ਇਹ ਟਰੀ ਗਰੋ ਕਰਕੇ ਤਾਂ ਗਾਹ ਅਸੀਂ ਲਾਈ ਦੀ ਸੀ ਫਿਰ ਪਲਾਂਟ ਕਰੀਦੀ ਸੀ ਐਪਲਾਂ ਦੀ ਵੀ ਤਾਂ ਚੈਰੀ ਦੇ ਵੀ ਗਰੋ ਕਰਨ ਉਹਦੇ ਵਿੱਚੋਂ ਫਿਰ ਘਾਹ ਕੱਢਣਾ ਹਾਂਜੀ ਚਾਹੇ ਬਹਿ ਕੇ ਕੱਢ ਪਲਾਂਟੇਸ਼ਨ ਬੇਸਿਕਲੀ ਪਲਾਂਟ ਹਾਂਜੀ ਫਿਰ ਇਹਦੇ ਹੀ ਕੰਮ ਸਾਨੂੰ ਸਟੱਡੀ ਮਿਲ ਗਿਆ ਭਾਵੇਂ 10 ਘੰਟੇ ਲਾ ਲਓ ਚਾਹੇ 12 ਘੰਟੇ ਲਾ ਲਓ ਸੋ ਇਹਦੇ ਤੇ ਤੁਹਾਨੂੰ ਫਿਰ ਇਹ ਟੀ-ਸ਼ਰਟ ਗਿਫਟ ਮਿਲਦੀ ਹੁੰਦੀ ਸੀ ਕਿ ਗਿਫਟ ਸਾਨੂੰ ਮਿਲਦਾ ਹੁੰਦਾ ਜਦੋਂ ਚੈਰੀ ਹੈ ਨਾ ਗ੍ਰੇਡਣੀ ਅਸੀਂ ਚੈਰੀ ਪਿੱਕਣੀ ਇੱਕ ਟਰੀ ਦੇ ਨਾਲ 60 ਬਾਲਟੀਆਂ ਲੈਂਦੇ ਹੁੰਦੀ ਇੱਕ ਟਰੀ ਨਾਲ ਤੇ ਇੰਨੇ ਟਰੀ ਵੱਡੇ ਹੁੰਦੇ ਤਾਂ ਉਦੋਂ ਸਾਨੂੰ ਇਹ ਫਿਰ ਸ਼ਾਰਟਾਂ ਮਿਲਦੇ ਜਿੰਨ ਜਿਆਦੀ ਸਾਰਿਆਂ ਨੂੰ ਪਿੱਕੀ ਆ ਤਾਂ ਸਾਰਿਆਂ ਨੂੰ ਜਿਆਦੀ ਗ੍ਰੇਡੀ ਆ
ਇਦਾਂ ਮਸ਼ੀਨਾਂ ਤੇ ਗ੍ਰੇਡ ਦੇ ਹੁੰਦੇ ਗ੍ਰੇਡ ਕਹਿ ਰਹੇ ਸਾਨੂੰ ਇਹ ਹਰ ਸਾਲ ਸਾਨੂੰ ਮਿਲਦੀਆਂ ਹੀ ਓਕੇ ਇਦਾਂ ਸਾਨੂੰ ਆਪੇ 200 ਬਕਟ ਕਲੱਬ ਉੱਥੇ ਲਿਖਿਆ ਸੋ 200 ਬਕਟ ਕੰਪਲੀਟ ਕਰਨ ਤੇ ਇਹ ਟੀ-ਸ਼ਰਟ ਦਿੰਦੇ ਸੀਗੇ ਓਕੇ ਸੋ ਤੁਹਾਨੂੰ ਕਿੰਨੀਆਂ ਮਿਲੀਆਂ ਟੀ-ਸ਼ਰਟਾਂ ਹਰ ਸਾਲ ਹੀ ਮਿਲਦੀ ਰਹੀ ਅੱਛਾ ਹਾਂ ਹਰ ਸਾਲ ਹੀ ਮਿਲਦੀ ਰਹੀ ਵੈਰੀ ਗੁੱਡ ਜਿੰਨੇ ਸਾਲ ਕੀਤੇ ਉਹਨੇ ਸਾਲ ਦੇ ਹਾਂਜੀ ਵੈਰੀ ਨਾਈਸ ਤੇ ਇਹ ਕਲੋਨੀ ਸੀਗੀ ਕੰਪਨੀ ਕਲੋਨੀ ਕੰਪਨੀ ਕੀ ਨਾ ਡੈਂਡੀ ਆਰਚਰਡਸ ਹਾਂ ਡੈਂਡੀ ਅਜੇ ਵੀ ਹੈਗਾ ਜਿੱਦਾਂ ਹਾਂਜੀ ਤੇ ਹੁਣ ਮੈਂ ਜਾਣਦੀ ਨਹੀਂ ਜਿੱਦਾਂ ਹੁਣ ਪਈ ਰਿਟਾਇਰ ਹੋ ਗਈ ਕਰਕੇ ਹੁਣ ਤੁਸੀਂ ਰਿਟਾਇਰ ਹੋ ਓਕੇ ਨਾ ਮੇਰੇ ਪਛਾਣ ਪ੍ਰੈਸ਼ਨ ਹੋਇਆ ਟੂਈ ਦਾ ਓਕੇ ਹਾਂਜੀ ਹੁਣ ਤਾਂ ਤੁਹਾਨੂੰ ਮਨਾ ਹੋਣਾ ਸਾਥਦੀ ਉਹ ਤਾਂ ਜਿੱਦਾਂ ਸਾਨੂੰ ਮਾਲਕ ਸਾਡਾ ਇਦਾਂ ਸੀ ਜਿੱਦਾਂ ਹੁਣ ਸਾਡੀ ਫੈਮਿਲੀ ਉਹ ਲੌਂਗ ਟਾਈਮ ਕੀਤਾ ਨਾ ਹਾਂਜੀ ਅਸੀਂ ਇੱਕ ਦੋ ਰੋਟੀਆਂ ਖਵਾਉਣੀਆਂ ਪਕੌੜੇ ਬਣਾ ਜਾਣੇ ਜਿੱਦਾਂ ਫਿਨਿਸ਼ ਹੋ ਜਾਣਾ ਕੰਮ ਪਕੌੜੇ ਜਾਣੇ ਪਕਾ ਕੇ ਸਾਰੇ ਪਾਰਟੀ ਕਰਨੀ ਅਸੀਂ ਉਹਨਾਂ ਨੂੰ ਸੋ ਤੁਸੀਂ ਕਿੰਨੇ ਸਾਲ ਕੰਮ ਕੀਤਾ ਇੱਥੇ ਫਿਰ ਇਹਦੇ ਅਸੀਂ ਕੀਤਾ ਜਿੱਦਾਂ ਵੀ 80 ਤੋਂ ਲੱਗ ਕੇ 30 ਸਾਲ 25 ਸਾਲਾਂ ਦੀ ਤਾਂ ਸਾਨੂੰ ਮਿਲ ਗਈ ਸੀ ਸਾਨੂੰ ਗਿਫਟ ਦਿੱਤਾ ਉਹਨੇ ਜਿੱਦਾਂ 골ਡ ਰੰਗ ਦਾ ਕੈਪ ਤਾਂ ਮੇਰੇ ਹਸਬੰਦ ਤੋਂ ਮੈਨੂੰ ਸਾਨੂੰ ਦੋਹਾਂ ਨੂੰ ਉਹਨੇ ਡੈਡੀ ਨੇ ਤੇ ਬਾਅਦ ਵਿੱਚ ਮੈਂ ਇਹਨਾਂ ਤੋਂ ਫਿਰ ਮੁੱਕਿਆ ਤੋਂ ਬਾਅਦ ਇਹ ਮੁੱਕ ਗਏ ਸੀ 2008 ਚ ਤੇ ਉਹ ਤੋਂ ਬਾਅਦ ਫਿਰ ਮੈਂ ਜਿੱਦਾਂ 12 ਵਿੱਚ ਮੈਂ 12 ਤੱਕ ਕੀਤਾ 2012 ਤੱਕ 80 ਤੋਂ ਲੈ ਕੇ ਹਾਂਜੀ ਸੋ ਉਹੀ ਆ ਹੋ ਹੀ ਗਏ ਅਰਾਊਂਡ 20 ਮੋਰ ਦੈਨ ਹਾਂਜੀ 12 ਤੱਕ ਕੀਤਾ ਹਾਂਜੀ ਠੀਕ ਹੈ ਕਾਫੀ ਟਾਈਮ ਤੁਸੀਂ ਕੀਤਾ 22 ਸਾਲ ਤਕਰੀਬਨ ਹਾਂਜੀ ਤੇ ਮੈਂ ਥੋੜਾ ਜਿਹਾ ਤੁਹਾਨੂੰ ਉਹ ਵੀ ਪੁੱਛਣਾ ਸੀਗਾ ਥੋੜਾ ਜਿਹਾ ਜਦੋਂ ਤੁਸੀਂ ਨਵੇਂ ਆਏ ਸੀਗੇ ਹਨਾ ਕਿ ਲੋਕ ਪਹਿਲੇ ਤੁਹਾਡੇ 5 ਸਾਲ ਜਿਹੜੇ ਸੀਗੇ ਉਹਦੇ ਵਿੱਚ ਕਮਿਊਨਿਟੀ ਲਾਈਫ ਕਿੱਦਾਂ ਹੁੰਦੀ ਸੀ ਜਿੱਦਾਂ ਲੋਕੀ ਕੰਮ ਤੋਂ ਬਾਅਦ ਆਪਣੀ ਪੰਜਾਬੀ ਕਮਿਊਨਿਟੀ ਇੱਕ ਤਾਂ ਥੋੜਾ ਉਹਦੇ ਬਾਰੇ ਦੱਸਿਓ ਕਿ ਕਿੱਦਾਂ ਦੀ ਸੀਗੀ ਇੱਥੇ ਲੋਕੀ ਘੱਟ ਸੀਗੇ ਜ਼ਿਆਦਾ ਸੀਗੇ ਤੇ ਕੀ ਕਰਦੇ ਹੁੰਦੇ ਸੀ ਵੀਕਐਂਡ ਤੇ ਗੁਰਦੁਆਰਾ ਸਾਹਿਬ ਮਿਲਦੇ ਸੀ ਗੈਟ ਟੂਗੇਦਰ ਕਰਤੀ ਥੋੜਾ ਉਹਦੇ ਬਾਰੇ ਥੋੜਾ ਜਿਹਾ ਦੱਸੋ ਉਹਦੇ ਬਾਰੇ ਜਦੋਂ ਅਸੀਂ 1976 ਚ ਆਏ ਇਹ ਵੀ ਇੱਥੇ ਰਹੇ ਜਿੱਦਾਂ ਪਹਿਲੋਂ ਸਾਤੋਂ ਆਇਆ ਤਾਂ ਕੋਈ ਗੁਰਦੁਆਰਾ ਨਹੀਂ ਸੀ ਹਾਂਜੀ ਤੇ ਇੱਕ ਚਰਚ ਹੀ ਹੁੰਦਾ ਸੀ ਗੋਰਿਆਂ ਦਾ ਚਰਚ ਓਕੇ ਚਰਚ ਗੋਰਿਆਂ ਦੀ ਚਰਚ ਠੀਕ ਹੈ ਜੀ ਤਾਂ ਇੱਕੋ ਹੀ ਸਾਡਾ ਸਟੋਰ ਸੀਗਾ ਗਰੋਸਰੀ ਵਾਲਾ ਜਿੱਥੋਂ ਆਪਾਂ ਗਰੋਸਰੀ ਦਾਲਾਂ ਸਾਰੀਆਂ ਲਿਆਈਦੀ ਹਾਂਜੀ ਤਾਂ ਬਾਕੀ ਜਿਹੜੇ ਆਪਾਂ ਲੀੜੇ ਲੱਤੇ ਲਿਆਣੇ ਗੋਰਿਆਂ ਵਾਲੇ ਉਹ ਸ਼ਾਪਾਂ ਸੀਗੀਆਂ ਬਸ ਤੇ ਕੱਪੜੇ ਆਪਣੇ ਪੰਜਾਬੀ ਵਾਲਾ ਕੋਈ ਵੀ ਨਹੀਂ ਸੀਗਾ ਤੇ ਡਾਕਟਰ ਵੀ ਆਪਣੇ ਇੱਕ ਦੋ ਹੀ ਡਾਕਟਰ ਸੀਗੇ ਆਪਣੇ ਉਹ ਵੀ ਗੋਰੇ ਸੀਗੇ ਤਾਂ ਜਿਹੜੀਆਂ ਸੜਕਾਂ ਆ ਉਹ ਵੀ ਜਿੱਦਾਂ ਇੱਕ ਦੋ ਹੀ ਜਨਸੰਖਿਆ ਘੱਟ ਸੀਗੀ ਇੱਥੇ ਕਲੋਨਾ ਦੀ ਕੱਲੇ ਗੋਰੇ ਜ਼ਿਆਦੇ ਸੀ ਤੇ ਆਪਣੀਆਂ ਫੈਮਿਲੀਆਂ ਸਾਰੀਆਂ 50 ਫੈਮਿਲੀਆਂ ਸੀ ਓਕੇ ਤੇ ਸਾਰੇ ਇੱਕ ਦੂਸਰੇ ਨੂੰ ਫਿਰ ਜਾਣਦੇ ਹੋਣੇ ਇੱਕ ਦੂਜੇ ਨੂੰ ਜਿੱਦਾਂ ਸਾਡਾ ਕੋਈ ਗੁਰਦੁਆਰਾ ਨਹੀਂ ਸੀ ਵੀ ਜਿੱਦਾਂ ਉੱਥੇ ਜਾ ਕੇ ਅਸੀਂ ਮਿਲ ਗਏ ਅਸੀਂ ਇਦਾਂ ਇੱਥੇ ਵੀ ਜਦੋਂ ਹੌਲੀ ਮੈਂ ਆਈ ਆ ਇੱਕ ਨੂੰ ਮਿਲ ਦੋ ਨੂੰ ਮਿਲ ਜਿੱਦਾਂ ਤਿੰਨਾਂ ਨੂੰ ਮਿਲ ਇੱਕ ਦੂਜੇ ਨੂੰ ਜਿੱਦਾਂ ਬਸ ਉਹ ਬਹੁਤ ਜਿੱਦਾਂ ਘੱਟ ਸੀਗੀ ਇੱਕ ਦੂਜੇ ਦੀ ਦਾ ਬੰਦਾ ਫਿਰਦਾ ਤੁਰਦਾ ਸੀ ਜਿੱਦਾਂ ਬਹੁਤ ਘੱਟ ਬਸੋ ਸੀ ਉਹ ਫਿਰ ਇੱਕ ਦੂਜੇ ਮਿਲ ਕੇ ਅਸੀਂ ਇਕੱਠੇ ਹੋਏ ਜਿੱਦਾਂ ਇਕੱਠੇ ਹੋ ਕੇ ਫਿਰ ਅਸੀਂ ਕੀਤਾ ਇੱਕ ਦੂਜੇ ਨਾਲ ਇਦਾਂ ਪਿਆਰ ਪਾਇਆ ਇੱਕ ਦੂਜੇ ਨਾਲ ਪਿਆਰ ਪਾ ਕੇ ਫਿਰ ਅਸੀਂ ਪਹਿਲੋਂ ਕੰਮਾਂ ਤੋਂ ਆਉਣਾ ਫਿਰ ਅਸੀਂ ਇੱਕ ਦੂਜੇ ਦੇ ਘਰ ਇਦਾਂ ਕਰ ਲਏ ਵੀ ਅੱਜ ਤੂੰ ਸਾਡੇ ਘਰ ਆਉਣਾ ਸਾਰੀਆਂ ਫੈਮਲੀਆਂ ਨੇ ਹਾਂਜੀ ਕੱਲ ਨੂੰ ਉਹਦੇ ਘਰ ਜਾਣਾ ਅਸੀਂ ਫਿਰ ਇਦਾਂ ਸ਼ੁਰੂ ਕਰ ਦਿੱਤਾ ਤਾਂ ਕਾਲਾ ਰੋਟੀ ਖਾਣੀ ਇੱਕ ਦੂਜੇ ਦੇ ਘਰ ਬਣਾਉਣਾ ਫੁਲਕਾ ਤੇ ਉੱਥੇ ਜਾ ਕੇ ਛਕਣਾ 50 ਫੈਮਲੀਆਂ ਨੇ ਫਿਰ ਜਦੋਂ ਸਾਡੇ 3 ਸਾਲ ਸਾਨੂੰ ਆਇਆ ਨੂੰ ਹੋ ਗਿਆ ਤਾਂ ਫਿਰ ਇੱਕ ਜਥਾ ਆਇਆ ਇੱਥੇ ਜਥਾ ਆਇਆ ਤਾਂ ਉਹ ਕਹਿੰਦੇ ਵੀ ਸਾਡੇ ਤਾਂ ਵੀ ਟਾਊਨ ਦੇ ਵਿੱਚ ਕੋਈ ਗੁਰਦੁਆਰਾ ਹੈ ਨਹੀਂਗਾ ਤੁਹਾਨੂੰ ਕਿੱਥੇ ਰੱਖੀਏ ਤੇ ਤੁਹਾਨੂੰ ਕਿੱਥੇ ਛੱਡੀਏ ਹੈ ਨਾ ਫਿਰ ਉਹ ਸਾਡੀ ਬੇਸਮੈਂਟ ਦੇ ਵਿੱਚ ਰਹਿ 6 ਮਹੀਨੇ ਅਸੀਂ ਰੱਖਿਆ ਆਪਣੀ ਬੇਸਮੈਂਟ ਦੇ ਵਿੱਚ ਕਿਹਨੂੰ ਉਹਨਾਂ ਜਥੇ ਨੂੰ ਇੱਕ ਆਇਆ ਜਥਾ ਜਿਹੜਾ ਆਇਆ ਓਕੇ ਉਦੋਂ ਫਿਰ ਜਦੋਂ ਅਸੀਂ 50 ਫੈਮਲੀਆਂ ਸੀ ਫਿਰ 50 ਫੈਮਲੀਆਂ ਦੇ ਘਰ ਹੀ ਉਹਨੇ ਸਾਡੇ ਘਰੋਂ ਤਿਆਰ ਹੋ ਕੇ ਜਾਣਾ ਤਾਂ ਹਰੇਕ ਦੇ ਘਰ ਇੱਕ ਦਿਨ ਫਿਰ ਉਹਨਾਂ ਨੇ ਕੀਰਤਨ ਸ਼ੁਰੂ ਕੀਤਾ ਉਹ ਆਏ ਕਿੱਥੋਂ ਸੀਗੇ ਇੰਡੀਆ ਤੋਂ ਅੱਛਾ ਹਾਂ ਉਹ ਪਤਾ ਨਹੀਂ ਵਿਪੈਨ ਕੋ ਬਰਾ ਮੰਗਾਇਆ ਸੀ ਕਿੱਦਾਂ ਮੰਗਾਈ ਜਾਂਦਾ ਹਾਂਜੀ ਬਿਕਾਜ਼ ਇੱਥੇ ਦਾ ਗੁਰਦੁਆਰਾ ਸਾਹਿਬ ਸੀਗਾ ਹੀ ਨਹੀਂ ਹੈ ਹੀ ਨਹੀਂ ਸੀਗਾ ਤਾਂ ਮੇਰੀ ਜਿਹੜੀ ਨਨਾਣ ਦਾ ਵਿਆਹ ਕੀਤਾ ਉਹ ਵੀ ਅਸੀਂ ਚਰਚ 'ਚ ਕੀਤਾ ਅੱਛਾ ਗੁਰਦੁਆਰੇ ਨਹੀਂ ਕੀਤਾ ਓਕੇ ਗੁਰਦੁਆਰੇ ਜਿਹੜਾ ਚਰਚ ਦੀ ਗੋਰਿਆਂ ਦਾ ਉਹ 'ਚ ਵਿਆਹ ਕੀਤਾ ਉਹਦੇ ਵਿੱਚ ਵੀ ਫਿਰ ਗੋਰਾ ਸਟਾਈਲ ਵਿਆਹ ਹੋਇਆ ਕਿ ਨਹੀਂ ਵਿਆਹ ਤਾਂ ਅਸੀਂ ਕੀਤਾ ਆਪਣਾ ਹੀ ਵਾਲਾ ਉੱਥੋਂ ਮਹਾਰਾਜ ਦੀ ਸਪੇਸ ਲੈ ਲਈ ਹੋਣੀ ਹੈ ਹਾਂ ਉਹ ਆਪਣੀ ਮਹਾਰਾਜ ਦੀ ਜਿੱਦਾਂ ਸਵਾਰੀ ਅਸੀਂ ਕੈਮਲੂ ਤੋਂ ਲਿਆਂਦੀ ਕੈਮਲੂ ਤੋਂ ਲਿਆ ਕੇ ਉੱਤੇ ਲਾਵਾਂ ਦਿੱਤੇ ਆ ਮੋਰੇ ਓਕੇ ਇਹ ਕਿਹੜੇ ਸਾਲ ਹੋਣਾ ਜੀ ਥੋੜਾ ਉਹ ਹੋਇਆ ਵਿਆਹ 1977 ਚ 1977 ਠੀਕ ਹੈ ਜੀ ਕੋਈ ਪੁਰਾਣੀ ਤਸਵੀਰਾਂ ਹੈਗੀਆਂ ਤੁਹਾਡੇ ਕੋਲ ਉਹਦੀਆਂ ਹੈਗੀਆਂ ਪਰ ਹੁਣ ਮੈਂ ਲਿਆਈ ਨਹੀਂ ਓਕੇ ਉਹਦਾ ਵਿਆਹ ਹੋਏ ਦੀਆਂ ਦੇਖਾਂ ਚਾਚੇ ਦੀਆਂ ਦੇਖਣ ਵਾਲੀਆਂ ਹਾਂਜੀ ਕੋਈ ਗੱਲ ਨਹੀਂ ਫਿਰ ਉਹ ਦੇਲਾ ਚਾਚੇ ਚ ਵਿਆਹ ਕੀਤਾ ਫਿਰ ਮੇਰੀ ਜਿੱਦਾਂ 4 ਦਿਨੀ ਮੇਰੀ ਨਨਾਣ ਤੋਂ ਬਾਅਦ ਮੇਰੀ ਸੱਸ ਮੁੱਕ ਗਈ ਓ ਫੇ ਇੱਥੇ ਉਹ ਫਿਨਰ ਨਾ ਹੋਮ ਹਾਂਜੀ ਉਹ ਜਾ ਕੇ ਕੰਟੈਕਟਣ ਗਏ
ਉੱਥੇ ਸੀਗਾ ਗੁਰਦੁਆਰੇ? ਨਹੀਂ ਗੁਰਦੁਆਰਾ ਵੀ ਨਹੀਂ ਸੀਗਾ, ਉੱਥੇ ਹੀ ਬਸ। ਅੱਛਾ। ਅਸੀਂ ਜਾ ਕੇ ਫਿਰ ਅਸੀਂ ਕੈਮਲੂ ਤੋਂ ਫਿਰ ਮਹਾਰਾਜ ਦੀ ਤਾਬਿਆ ਲਿਆ ਕੇ ਤਾਂ ਫਿਰ ਅਸੀਂ ਮਹਾਰਾਜ ਦਾ ਪਾਠ ਰੱਖਿਆ। ਕਲੋਨੀ ਪੈਂਟਿਕਟਨ ਕੁਝ ਵੀ ਨਹੀਂ ਸੀਗਾ ਇੱਥੇ, ਨੀਅਰੈਸਟ ਕੈਮਲੂਪ ਸੀ ਸੀਗਾ। ਕੈਮਲੂਪ ਚ ਹੀ ਸੀਗਾ ਬਸ। ਤੇ ਇਦਾਂ ਜਿੱਦਾਂ ਟਾਈਮ ਇੱਥੇ ਕੱਢੇ। ਫਿਰ ਜਦੋਂ ਉਹ ਰਾਗੀ ਆਏ ਸੀ ਉਹਨਾਂ ਦੇ ਪੈਸੇ ਇਕੱਠੇ ਕਰ ਕਰਕੇ ਫਿਰ ਅਸੀਂ ਜਿੱਦਾਂ ਰੰਗ ਖਰੀਦਿਆ, ਭਾਂਡੇ ਖਰੀਦੇ, ਫਿਰ ਅਸੀਂ ਆਪਣਾ ਚਰਚ ਲੈ ਲਿਆ ਕਿ ਉੱਥੇ ਅਸੀਂ ਮਹੀਨੇ ਪਿੱਛੋਂ ਸੰਗਰਾਂਦ ਮਨਾਉਣੀ। ਅੱਛਾ, ਓਕੇ। ਇੰਨੀ ਕੁ ਫੈਮਿਲੀ ਗਾਲੀ। ਹਾਂਜੀ ਹਾਂਜੀ। ਤਾਂ ਫਿਰ 80 ਚ ਗੁਰਦੁਆਰਾ ਬਣਿਆ ਉਹ ਰੱਟ ਲੈਣਾ, ਉਹ ਵਾਲਾ ਪੁਰਾਣਾ ਜੜ ਦੂਜਾ ਵਾਲਾ 1980 ਚ। ਹਾਂ ਬਸ ਇੰਨਾ ਹਾਂਜੀ। ਨਹੀਂ ਵਧੀਆ ਸੀਗਾ। ਇਹ ਥੋੜਾ ਜਿਹਾ ਇੱਕ ਦੋ ਸਵਾਲ ਹੋਰ ਪੁੱਛਣਾ ਚਾਹੁੰਦਾ ਮੈਂ। ਨਹੀਂ ਨਾਰਮਲੀ। ਤੇ ਜਿੱਦਾਂ ਕੀ ਕਹਿੰਦੇ ਆ ਗੋਰਿਆਂ ਨਾਲ ਕਿੱਦਾਂ ਰਹੇ ਰਿਲੇਸ਼ਨ ਪੰਜਾਬੀ ਕਮਿਊਨਿਟੀ ਦੇ? ਗੋਰੇ ਇਦਾਂ ਸੀ ਨਾ, ਉਹ ਵਿਚਾਰੇ ਜਿੱਦਾਂ ਪਿਆਰ ਕਰਦੇ ਸੀ, ਸਾਨੂੰ ਪਿਆਰ ਕਰਦੇ। ਜਿੱਦਾਂ ਹੁਣ ਮੇਰੀ ਸੱਸ ਸੀ, ਅਸੀਂ ਸੀ, ਉਹ ਸਾਨੂੰ ਚਾਹੁੰਦੇ ਸੀ, ਬੁਲਾਉਂਦੇ ਸੀ। ਸਾਨੂੰ ਇਦਾਂ ਲੱਗਦਾ ਸੀ ਪੰਜਾਬ ਤੋਂ ਆਏ ਵੀ ਸਾਨੂੰ ਟੱਚ ਕਰਦੇ ਆ। ਹਨਾ। ਤੇ ਮੇਰੀ ਸੱਸ ਮੈਨੂੰ ਉਹਨੂੰ ਹੱਥ ਨਹੀਂ ਸੀ ਲਾਉਣ ਦਿੰਦੀ ਗੋਰੇ ਨੂੰ। ਉਹ ਕਹਿੰਦਾ ਮਾਤਾ ਜਿੱਦਾਂ ਵੀ ਉਹ ਆਪਣੇ ਇੰਗਲਿਸ਼ ਦੇ ਵਿੱਚ ਹਨਾ ਕਹਿੰਦੇ ਸੀ ਮਾਮ ਹਨਾ। ਤੇ ਉਹ ਕਹਿੰਦੀ ਤਾਦੇ ਮਗੋਣੇ ਪਰੇ ਹੋ। ਉਹਨਾਂ ਦਾ ਥੋੜਾ ਕਲਚਰ ਹੁੰਦਾ ਨਾ ਜਿੱਦਾਂ ਵੀ ਇਹ ਹੁਣ ਥੋੜਾ ਜਿਹਾ ਰਹੇ ਹੋ ਸੀ ਪਤਾ। ਕਹਿੰਦਾ ਮੰਮੀ ਇਦਾਂ ਨਾ ਕਰ ਵੀ ਇਹ ਜਿੱਦਾਂ ਤੁਹਾਨੂੰ ਪਿਆਰ ਸਾਦਾ ਆ, ਮਾਮ ਸਾਦਾ ਆ, ਤੁਹਾਨੂੰ ਜਦ ਪਿਆਰ ਕਰਦਾ। ਕਹਿੰਦੀ ਐ ਵੀ ਤਾਦੇ ਮਗੋਣੇ ਮੇਰੀ ਬਾਹ ਨੂੰ ਹੱਥ ਲੱਗ ਜਾਂਦਾ। ਏਦਾਂ ਲੱਗਦਾ ਸੀ ਸਾਨੂੰ ਜਿੱਦਾਂ ਨਾ ਫਨੀ ਜਿਹੜਾ। ਉਹਨਾਂ ਦਾ ਪਿਆਰ ਕਰਨ ਦਾ ਤਰੀਕਾ ਥੋੜਾ ਡਿਫਰੈਂਟ ਹੈਗਾ ਨਾ। ਡਿਫਰੈਂਟ ਸੀਗਾ ਜਿੱਦਾਂ ਉਹਦਾ ਬਹੁਤ ਦਿਲੋਂ ਪਿਆਰ ਕਰਦੇ, ਨਾਈਸ ਸੀ ਜਿੱਦਾਂ ਪੇਪਰ। ਹੁਣ ਜਿੱਦਾਂ ਇੱਕ ਸਾਡੇ ਇੱਥੇ ਫੈਮਿਲੀ ਰਹਿੰਦੀ ਸੀ ਆਪਣੀ, ਉਹਨਾਂ ਨੇ ਨਾ ਬੇਟੀ ਦਾ ਵਿਆਹ ਹੋਇਆ ਚਰਚ ਦੇ ਵਿੱਚ। ਤੁਹਾਡੀ ਬੇਟੀ ਦਾ ਵਿਆਹ? ਨਹੀਂ ਕਿਸੇ ਫੈਮਿਲੀ ਦਾ ਨਾ, ਉਹਨਾਂ ਨੇ ਗੋਰੇ ਨਾਲ ਵਿਆਹ ਕਰਾਇਆ, ਗੋਰਿਆਂ ਦੇ ਮੁੰਡੇ ਨਾਲ। ਠੀਕ ਹੈ ਜੀ। ਆਪਣੀ ਕੁੜੀ ਨੇ ਕਿਸੇ ਗੋਰੇ ਨਾਲ ਵਿਆਹ ਕਰਾਇਆ। ਸਾਰੇ ਗਏ ਸੀ ਜਿਹੜੇ ਹੁਣ 50 ਤਾਂ ਫੈਮਿਲੀਆਂ ਨੇ ਸੱਦਣ ਆਏ ਸੀ ਉਹਨੇ। ਉੱਥੇ ਚਰਚ 'ਚ ਅਸੀਂ ਚੱਲ ਗਏ। ਉਹ ਗੋਰੇ ਹੁਣ ਜਿੱਦਾਂ ਡਰਿੰਕ ਪੀ ਕੇ ਤਾਂ ਉਹ ਫਨ ਕਰਦੇ ਸੀ, ਤਾਂ ਅਸੀਂ ਆਰਾਮ ਨਾਲ ਖੜੀਆਂ ਦੇ ਦਿੱਤੀਆਂ। ਉਹ ਸਾਨੂੰ ਬਾਹਾਂ ਧੂ ਕੇ ਲਿਜਾਣ ਵੀ ਆਵੋ ਤੁਸੀਂ ਵੀ ਕਰੋ ਫਨ ਨਾ। ਸਾਨੂੰ ਉਹ ਹੋਰ ਤਰ੍ਹਾਂ ਲੱਗੇ ਵੀ ਇਹ ਸਾਡੀਆਂ ਬਾਹਾਂ ਖਿੱਚਦੇ ਆ। ਅਸੀਂ ਲੋਕ ਦੀਆਂ ਫਿਰੀਏ। ਮੈਂ ਕਿਹਾ ਲੈ ਆ ਗਏ ਗੋਰੇ, ਸਾਨੂੰ ਫਨ ਆ ਗਏ ਗੋਰੇ। ਹਾਂਜੀ ਇਦਾਂ ਸੀ ਪਾਣੀ ਸੀ। ਇਹ ਤਾਂ ਬੜੀ ਵਧੀਆ ਸਟੋਰੀ ਹੈ ਤੁਹਾਡੀ ਤਾਂ। ਹੌਲੀ ਹੌਲੀ ਜਿੱਦਾਂ ਹੋ ਗਿਆ ਜੂਸ ਟੂ ਸਾਰੇ। ਨਹੀਂ ਬੜੀ ਵਧੀਆ ਗੱਲ ਹੈ ਜੀ। ਹੋਰ ਕੁਝ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਸਾਡੇ ਨਾਲ? ਨਹੀਂ ਬਾਤ। ਓਕੇ ਜੀ। ਹਾਂਜੀ ਚਲੋ ਠੀਕ ਹੈ ਜੀ। ਥੈਂਕ ਯੂ ਆਂਟੀ ਜੀ ਸੋ ਮਚ, ਤੁਸੀਂ ਟਾਈਮ ਕੱਢਿਆ ਸਾਡੇ ਨਾਲ, ਆਪਣੀ ਸਟੋਰੀ ਸਾਨੂੰ ਦੱਸੀ। ਹਾਂਜੀ ਥੈਂਕ ਯੂ।